ਜਸਟਿਨ ਟਰੂਡੋ ਦਾ ਕਹਿਣਾ ਹੈ ਕਿ ਫੈਡਰਲ ਸਰਕਾਰ ਵੱਲੋਂ ਕਈ ਬਿਲੀਅਨ ਡਾਲਰ ਦੇ ਕੀਤੇ ਗਏ ਪੈਂਡੈਮਿਕ ਤੋਂ ਰਾਹਤ ਦੀ ਰਾਸ਼ੀ ਦੀ ਫਾਈਨਲ ਇੰਸਟਾਲਮੈਂਟ ਡਿਲੀਵਰ ਕੀਤੀ ਜਾ ਰਹੀ ਹੈ। ਉਹਨਾਂ ਆਖਿਆ ਕਿ ਇਹ ਰਾਹਤ ਰਾਸ਼ੀ ਲਗਾਤਾਰ ਸੂਬਿਆਂ ਅਤੇ ਟੈਰੀਟੋਰੀਜ਼ ਤੱਕ ਪਹੁੰਚਦੀ ਰਹੀ ਹੈ। ਉਹਨਾਂ ਆਖਿਆ ਕਿ ਫੈਡਰਲ ਫੰਡਿੰਗ ਦੇ ਆਸਰੇ ਦੇਸ਼ ਦੇ ਹੈਲਥ ਕੇਅਰ ਸਿਸਟਮ PPE ਖਰੀਦਣ ਅਤੇ ਕਮਜ਼ੋਰ ਵਰਗ ਨੂੰ ਆਸਰਾ ਦੇਣ ਲਈ ਕੀਤੀ ਗਈ ਹੈ। ਟਰੂਡੋ ਨੇ ਆਖਿਆ ਕਿ ਸੇਫ ਰੀਸਟਾਰਟ ਐਗਰੀਮੈਂਟ ਦੇ ਤਹਿਤ $700 ਮਿਲੀਅਨ ਦੀ ਫਾਈਨਲ ਇੰਸਟਾਲਮੈਂਟ ਭੇਜੀ ਜਾ ਰਹੀ ਹੈ। ਉਹਨਾਂ ਆਖਿਆ ਕਿ ਰਾਹਤ ਰਾਸ਼ੀ ਦੀ ਵਰਤੋਂ ਚਾਈਲਡ ਕੇਅਰ ਲੋੜਾਂ ਅਤੇ ਮਿਊਨਿਸਪੈਲਿਟੀਜ਼ ਅਤੇ ਪਬਲਿਕ ਟ੍ਰਾਂਜ਼ਿਟ ਨੂੰ ਜਾਰੀ ਰੱਖਣ ਲਈ ਵੀ ਕੀਤੀ ਗਈ ਹੈ। ਉਹਨਾਂ ਆਖਿਆ ਕਿ ਪੈਸੇ ਨੂੰ ਉੱਥੇ ਲਗਾਉਣ ਦੀ ਲੋੜ ਹੈ ਜਿੱਥੇ ਇਸ ਦੀ ਸਭ ਤੋਂ ਜ਼ਿਆਦਾ ਲੋੜ ਹੈ। Over 1 million doses a week to the provinces and territories. And we'll keep making sure these vaccines get to people as quickly as possible. As Deputy Prime Minister Freeland announced, we're providing additional support to the provinces and territories for their pressing needs on vaccine rollout. The federal government has paid for the vaccines, and we're happy to continue to help with more resources as needed. Because this is no time to go back and forth over who should pay for what. This is the time to do everything we can together to get as many people vaccinated as soon as possible. From day one, beating COVID-19 has been a Team Canada effort. Last summer, we delivered $19 billion through the Safe Restart Agreement to support the provinces and territories on what Canadians needed to get through this crisis. That money has helped with everything from additional staff at seniors' homes in Alberta, to modelling in BC to help keep communities safe, to mobile testing in Nova Scotia to reach rural areas. Today, we're delivering on the final instalment for that Safe Restart Agreement. Our priority is for funding to go where it's needed most, whether it's for patients in hospitals, PPE for essential workers, or COVID-19 testing and screening for people on the front lines. ਪ੍ਰਧਾਨ ਮੰਤਰੀ ਜਸਟਿਨ ਟਰੂਡੋ ਦਾ ਕਹਿਣਾ ਹੈ ਕਿ ਅੱਜ ਦਾ ਦਿਨ ਦੇਸ਼ ਦੇ ਬਹੁਤ ਸਾਰੇ ਲੋਕਾਂ ਲਈ ਕਾਫੀ ਮੁਸ਼ਕਿਲ ਭਰਿਆ। ਉਹਨਾਂ ਆਖਿਆ ਕਿ ਅੱਜ ਹੰਬੋਲਟ ਬ੍ਰੋਨਕੋਸ ਜੂਨੀਅਰ ਹਾਕੀ ਟੀਮ ਦੇ ਨਾਲ ਵਾਪਰੀ ਘਟਨਾ ਨੂੰ 3 ਸਾਲ ਹੋ ਚੁੱਕੇ ਨੇ। ਪ੍ਰਧਾਨ ਮੰਤਰੀ ਜਸਟਿਨ ਟਰੂਡੋ ਨੇ ਕਿਹਾ ਕਿ ਅੱਜ ਸਾਡੀਆਂ ਯਾਦਾਂ ਵਿੱਚ ਉਹ 16 ਲੋਕ ਹਨ ਜਿਨ੍ਹਾਂ ਉਸ ਦੁਰਘਟਨਾ ਦੇ ਵਿੱਚ ਜਾਨ ਗਵਾ ਦਿੱਤੀ ਸੀ। ਉਹਨਾਂ ਆਖਿਆ ਕਿ ਸਮੇਂ ਤੋਂ ਪਹਿਲਾਂ ਹੀ ਉਹ 16 ਲੋਕ ਸਾਨੂੰ ਛੱਡ ਗਏ ਸਨ। ਤਾਂ ਦੱਸ ਦਈਏ ਕਿ ਹੰਬੋਲਟ ਬ੍ਰੋਨਕੋਸ ਟੀਮ ਦੀ ਬੱਸ ਨਾਲ ਇੱਕ ਸੈਮੀ ਟ੍ਰੇਲਰ ਟਕਰਾ ਗਿਆ ਸੀ ਅਤੇ ਇਸ ਦੌਰਾਨ 16 ਲੋਕਾਂ ਦੀ ਮੌਤ ਹੋਈ ਸੀ ਜਦਕਿ 13 ਲੋਕ ਜ਼ਖਮੀ ਹੋ ਗਏ ਸਨ। ਅੱਜ ਹੰਬੋਲਟ ਬ੍ਰੋਨਕੋਸ ਬੱਸ ਕ੍ਰੈਸ਼ ਦੀ ਯਾਦ ਵਿੱਚ ਇੱਕ ਵਰਚੁਅਲ ਟ੍ਰਿਬਿਊਟ ਦਾ ਪ੍ਰਬੰਧ ਕੀਤਾ ਗਿਆ। 6 ਅਪ੍ਰੈਲ 2018 ਦੀ ਘਟਨਾ ਸਸਕੈਚੇਵਨ ਦੇ ਟਿਸਡੇਲ ਕੋਲ ਵਾਪਰੀ ਸੀ ਤੇ ਅੱਜ ਸੇਂਟ ਅਗਸਟਾਈਨ ਕੈਥੋਲਿਕ ਚਰਚ ਦੇ ਵੱਲੋਂ ਕੀਤੀ ਜਾਣ ਵਾਲੀ ਵਰਚੁਅਲ ਸੇਵਾ ਦਾ ਸਿੱਧਾ ਪ੍ਰਸਾਰਣ ਸਿਟੀ ਆਫ ਹੰਬੋਲਟ ਦੇ ਫੇਸਬੁੱਕ ਪੇਜ ਤੇ ਕੀਤਾ ਗਿਆ। ਇਸ ਦੌਰਾਨ ਸ਼ਾਮ 4:50 ਤੇ ਕੁਝ ਪਲਾਂ ਦਾ ਮੌਨ ਵੀ ਰੱਖਿਆ ਗਿਆ। ਮੇਅਰ ਨੇ ਅੱਜ ਦੇ ਦਿਨ ਨੂੰ 2017-18 ਹੰਬੋਲਟ ਬ੍ਰੋਨਕੋਸ ਡੇ ਦਾ ਨਾਮ ਦਿੱਤਾ ਅਤੇ ਉਹਨਾਂ ਆਖਿਆ ਕਿ ਇਸ ਨੂੰ ਹਰ 6 ਅਪ੍ਰੈਲ ਨੂੰ ਇਸੇ ਦਿਨ ਦੇ ਵਜੋਂ ਜਾਣਿਆ ਜਾਵੇਗਾ। Before I end this morning, I want to take a moment to recognize that this will be an especially difficult day for a lot of people. It's now been 3 years since the terrible Humboldt Broncos crash. Today, we remember 16 people taken from us much too soon. And as we do, we stand with the families, friends, and teammates whose lives were changed forever. To people grieving across the country, we're thinking of you. I can only imagine how hard it is for you not to be able to gather on this day. And to everyone who continues to recover and rebuild, your strength is remarkable. Every day, all Canadians stand with you. BC ਵਿੱਚ ਪਿਛਲੇ 24 ਘੰਟਿਆਂ ਦੇ ਦੌਰਾਨ COVID-19 ਦੇ 1068 ਕੇਸ ਸਾਹਮਣੇ ਆਏ ਜਿਨ੍ਹਾਂ ਵਿੱਚੋਂ 3 ਮਹਾਮਾਰੀ ਨਾਲ ਸੰਬੰਧਿਤ ਕੇਸ ਨੇ। ਬ੍ਰਿਟਿਸ਼ ਕੋਲੰਬੀਆ ਸੂਬੇ ਵਿੱਚ COVID-19 ਦੇ ਨਵੇਂ ਕੇਸਾਂ ਦੀ ਪੁਸ਼ਟੀ ਹੋ ਜਾਣ ਨਾਲ ਇਸ ਮਹਾਮਾਰੀ ਤੋਂ ਪ੍ਰਭਾਵਿਤ ਵਿਅਕਤੀਆਂ ਦੀ ਕੁੱਲ ਗਿਣਤੀ 1,05,988 ਹੋ ਗਈ ਹੈ। ਸਿਹਤ ਅਧਿਕਾਰੀਆਂ ਅਨੁਸਾਰ ਤਾਜ਼ਾ ਸਥਿਤੀ ਇਸ ਤਰ੍ਹਾਂ ਕਿ ਵੈਨਕੂਵਰ ਕੋਸਟਲ ਹੈਲਥ 352, ਫਰੇਜ਼ਰ ਹੈਲਥ ਰੀਜਨ ਵਿੱਚ 492, ਵੈਨਕੂਵਰ ਆਈਲੈਂਡ ਲਈ 73, ਅੰਦਰਲੇ ਹਿੱਸੇ ਵਿੱਚ 106 ਅਤੇ ਉੱਤਰੀ ਵੈਨਕੂਵਰ ਵਿੱਚ 43 ਵਿਅਕਤੀ ਕੋਰੋਨਾ ਵਾਇਰਸ ਤੋਂ ਪੀੜਤ ਨੇ
ਨੇ ਅਤੇ 2 ਕੇਸ ਬਾਹਰੋਂ ਆਏ ਵਿਅਕਤੀਆਂ ਦੇ ਹਨ। ਸੂਬੇ ਵਿੱਚ ਪਿਛਲੇ ਦਿਨਾਂ ਦੇ ਦੌਰਾਨ ਕੋਵਿਡ-19 ਦੇ ਨਾਲ 3 ਨਵੀਆਂ ਮੌਤਾਂ ਹੋਈਆਂ ਤੇ ਮੌਤਾਂ ਦੀ ਕੁੱਲ ਗਿਣਤੀ 1499 ਹੋ ਗਈ ਹੈ। ਅੱਜ ਬਰੀਫਿੰਗ ਦੇ ਦੌਰਾਨ ਡਾਕਟਰ ਬੋਨੀ ਹੈਨਰੀ ਨੇ ਇਹ ਜਾਣਕਾਰੀ ਸਾਂਝੀ ਕਰਦਿਆਂ ਦੱਸਿਆ ਕਿ ਹੁਣ 328 ਪੀੜਤ ਵਿਅਕਤੀ ਹਸਪਤਾਲਾਂ ਵਿੱਚ ਇਲਾਜ ਅਧੀਨ ਹਨ, ਜਿਨ੍ਹਾਂ ਵਿੱਚੋਂ 96 ਮਰੀਜ਼ਾਂ ਦੀ ICU ਦੇ ਵਿੱਚ ਦੇਖਭਾਲ ਕੀਤੀ ਜਾ ਰਹੀ ਹੈ। ਡਾਕਟਰ ਬੋਨੀ ਹੈਨਰੀ ਨੇ ਦੱਸਿਆ ਕਿ BC ਵਿੱਚ ਹੁਣ ਤੱਕ ਕੋਵਿਡ-19 ਵੈਕਸੀਨ ਦੀਆਂ 9,12,056 ਖੁਰਾਕਾਂ ਪ੍ਰਦਾਨ ਕੀਤੀਆਂ ਜਾ ਚੁੱਕੀਆਂ ਨੇ ਅਤੇ 87,474 ਲੋਕਾਂ ਨੂੰ ਵੈਕਸੀਨ ਦੀ ਦੂਜੀ ਖੁਰਾਕ ਵੀ ਪ੍ਰਦਾਨ ਕਰ ਦਿੱਤੀ ਗਈ ਹੈ। BC ਵਿੱਚ ਪਿਛਲੇ ਦਿਨਾਂ ਦੇ ਦੌਰਾਨ ਯਾਨੀ ਕਿ ਵੀਰਵਾਰ ਨੂੰ 1074, ਸ਼ੁੱਕਰਵਾਰ ਨੂੰ 1077, ਸ਼ਨੀਵਾਰ ਨੂੰ 999 ਅਤੇ ਐਤਵਾਰ ਨੂੰ 890 ਕੋਵਿਡ ਦੇ ਕੇਸ ਸਾਹਮਣੇ ਆਏ ਸਨ। Another big day today where we've had 1,068 new cases of COVID-19 in British Columbia, 33 of whom were epidemiologically linked cases. So that brings our total to 105,988 people in British Columbia who've been diagnosed with COVID-19. Of the new cases, 352 were people in the Vancouver Coastal Health Region, 492 were people in the Fraser Health Region, 73 people on Vancouver Island Health, 106 people in the Interior Health Region, 43 people in the Northern Health Region, and 2 were new cases in people who would normally reside outside of Canada. We have now 328 people hospitalized with COVID-19, 96 of whom are in critical care or ICU. Over the last day, we've had another 3 people who've died from COVID-19, 2 in the Vancouver Coastal Health Region and 1 in the Island Health Region, bringing the total number of people in British Columbia who've died to 1,489. And as always, at this trying time, our condolences and our thoughts go to the families and the caregivers and the communities who mourn their loss. We've had no new outbreaks, and we now are down to 3 active outbreaks, 1 in long-term care, 1 in assisted living, and 1 in independent living, and 9 in acute care. To date, we've given 912,056 doses of all of the COVID-19 vaccines in BC. 87,474 were second doses. ਬ੍ਰਿਟਿਸ਼ ਕੋਲੰਬੀਆ ਵਿੱਚ ਕੋਵਿਡ-19 ਟੀਕਾਕਰਨ ਯੋਜਨਾ ਦੇ 4 ਪੜਾਅ ਵਿੱਚੋਂ ਤੀਸਰੇ ਪੜਾਅ ਦੀ ਸ਼ੁਰੂਆਤ ਹੋਣ ਜਾ ਰਹੀ ਹੈ। ਸੂਬੇ ਵਿੱਚ ਕੋਵਿਡ-19 ਦੀ ਵੈਕਸੀਨ ਹਾਸਲ ਕਰਨ ਦੇ ਯੋਗ ਵਿਅਕਤੀਆਂ ਦੇ ਲਈ ਅਪਾਇੰਟਮੈਂਟ ਬੁੱਕ ਕਰਨ ਵਾਸਤੇ ਨਵੇਂ ਆਨਲਾਈਨ ਰਜਿਸਟ੍ਰੇਸ਼ਨ ਸਿਸਟਮ ਦੀ ਸ਼ੁਰੂਆਤ ਅੱਜ ਮੰਗਲਵਾਰ ਸਵੇਰ ਤੋਂ ਹੋ ਗਈ ਹੈ। ਸੂਬਾ ਸਰਕਾਰ ਦੇ ਮੁਤਾਬਿਕ ਇੱਕ ਕਨਫਰਮੇਸ਼ਨ ਕੋਡ ਹਾਸਲ ਕਰਨ ਲਈ ਪਹਿਲਾਂ ਰਜਿਸਟਰ ਕਰਨਾ ਲਾਜ਼ਮੀ ਹੈ ਅਤੇ ਫਿਰ ਫੋਨ, ਈਮੇਲ ਜਾਂ ਟੈਕਸਟ ਦੇ ਰਾਹੀਂ ਸੰਪਰਕ ਕਰਨ ਤੇ ਅਪਾਇੰਟਮੈਂਟ ਬੁੱਕ ਕੀਤੀ ਜਾ ਸਕਦੀ ਹੈ। 71 ਸਾਲ ਤੋਂ ਵੱਧ ਉਮਰ ਦੇ ਵਿਅਕਤੀ ਜਾਂ ਜਿਨ੍ਹਾਂ ਦਾ ਜਨਮ 1950 ਤਾਂ ਪਹਿਲਾਂ ਹੋਇਆ, 18 ਸਾਲ ਤੋਂ ਵੱਧ ਉਮਰ ਦੇ ਇੰਡੀਜਨਸ ਵਿਅਕਤੀ ਅਤੇ ਉਹ ਲੋਕ ਜਿਨ੍ਹਾਂ ਦੀ ਸਿਹਤ ਕਮਜ਼ੋਰ ਹੈ ਇਸ ਆਨਲਾਈਨ ਸਿਸਟਮ ਰਾਹੀਂ ਆਪਣੀ ਅਪਾਇੰਟਮੈਂਟ ਬੁੱਕ ਕਰ ਸਕਣਗੇ। 55 ਤੋਂ 65 ਸਾਲ ਦੀ ਉਮਰ ਦੇ ਲੋਕ ਸੂਬੇ ਦੀਆਂ ਫਾਰਮੇਸੀਜ਼ ਅਤੇ ਆਕਸਫੋਰਡ ਐਸਟਰਾਜੈਨਕਾ ਦੀ ਵੈਕਸੀਨ ਲਈ ਵੀ ਅਪਾਇੰਟਮੈਂਟ ਬੁੱਕ ਕਰ ਸਕਦੇ ਨੇ। BC ਵਿੱਚ ਵੈਕਸੀਨ ਦੀਆਂ ਅਪਾਇੰਟਮੈਂਟਸ ਬੁੱਕ ਕਰਨ ਲਈ ਇੱਕ ਨਵੇਂ ਕਾਲ ਸੈਂਟਰ ਦੀ ਸ਼ੁਰੂਆਤ ਵੀ ਅੱਜ ਸਵੇਰ 8 ਵਜੇ ਤੋਂ ਕਰ ਦਿੱਤੀ ਗਈ ਹੈ। ਨਵੀਂ ਆਨਲਾਈਨ ਸੇਵਾ ਅਤੇ ਨਵਾਂ ਕਾਲ ਸੈਂਟਰ 5 ਰੀਜਨਲ ਕਾਲ ਸੈਂਟਰਸ ਦੀ ਜਗ੍ਹਾ ਤੇ ਅਪਾਇੰਟਮੈਂਟ ਬੁੱਕ ਕਰਨ ਦੀਆਂ ਸੇਵਾਵਾਂ ਪ੍ਰਦਾਨ ਕਰਨਗੇ। ਤੇ BC ਵਿੱਚ ਵਾਈਲਡ ਫਾਇਰ ਸੀਜ਼ਨ ਜਾਰੀ ਹੈ। ਇਹ ਸੀਜ਼ਨ 1 ਅਪ੍ਰੈਲ ਤੋਂ 1 ਅਕਤੂਬਰ ਤੱਕ ਜਾਰੀ ਰਹਿੰਦਾ ਹੈ। ਹਾਲਾਂਕਿ ਮੌਜੂਦਾ ਸਮੇਂ ਸੂਬੇ ਵਿੱਚ ਕੋਈ ਅਜਿਹੀ ਵਾਈਲਡ ਫਾਇਰ ਨਹੀਂ ਹੈ ਜਿਸ ਨੂੰ ਕਿ ਚਿੰਤਾ ਦਾ ਵਿਸ਼ਾ ਮੰਨਿਆ ਜਾਵੇ। ਹਾਲਾਂਕਿ ਸੂਬੇ ਵਿੱਚ 10 ਵਾਈਲਡ ਫਾਇਰਸ ਬਲ ਰਹੀਆਂ ਹਨ, ਜਿਨ੍ਹਾਂ ਵਿੱਚ 2 ਅਜਿਹੀਆਂ ਹਨ ਜੋ ਕਿ ਕੱਲ੍ਹ ਲੱਗੀਆਂ ਦੱਸੀਆਂ ਗਈਆਂ। BC ਨਿਵਾਸੀਆਂ ਨੂੰ ਇੱਕ ਨਵੀਂ ਵਾਈਲਡ ਫਾਇਰ ਸਰਵਿਸ ਐਪ ਦੀ ਵਰਤੋਂ ਕਰਨ ਲਈ ਵੀ ਪ੍ਰੇਰਿਤ ਕੀਤਾ ਜਾ ਰਿਹਾ, ਜਿਸ ਤੇ ਕਿਸੇ ਅੱਗ ਸੰਬੰਧੀ ਸਿੱਧੀ ਜਾਣਕਾਰੀ ਹਾਸਲ ਹੋ ਸਕੇਗੀ। ਵਾਈਲਡ ਫਾਇਰ ਸਰਵਿਸ ਦੀ ਬੁਲਾਰੀ ਕਾਇਲਾ ਫਰੇਜ਼ਰ ਨੇ ਇਸ ਐਪ ਨੂੰ ਵਰਤਣ ਦੇ ਲਾਭਾਂ ਦੀ ਪ੍ਰਸ਼ੰਸਾ ਕੀਤੀ। ਤਾਂ ਦੱਸ ਦਈਏ ਕਿ ਬੀਤੇ ਸਾਲ BC ਵਿੱਚ 145 ਸਕੁਆਇਰ ਕਿਲੋਮੀਟਰ ਇਲਾਕੇ ਵਿੱਚ ਟਿੰਬਰ ਅਤੇ ਝਾੜੀਆਂ ਨੂੰ ਅੱਗ ਕਾਰਨ ਨੁਕਸਾਨ ਹੋਇਆ ਸੀ। ਸਾਲ 2020 ਦੇ ਦੌਰਾਨ ਵਾਈਲਡ ਫਾਇਰ ਸੀਜ਼ਨ ਵਿੱਚ ਬੀਤੇ ਕਰੀਬ 2 ਦਹਾਕਿਆਂ ਵਿੱਚ ਸਭ ਤੋਂ ਘੱਟ ਨੁਕਸਾਨ ਹੋਇਆ ਸੀ। ਪਿਛਲੇ ਸਾਲਾਂ ਵਿੱਚ ਇਸ ਦੌਰਾਨ ਬਹੁਤ ਨੁਕਸਾਨ ਹੁੰਦਾ ਰਿਹਾ ਅਤੇ ਐਮਰਜੈਂਸੀ ਵੀ ਲਗਾਉਣੀ ਪਈ, ਪਰ ਕੋਵਿਡ ਦੀ ਐਮਰਜੈਂਸੀ ਵਾਈਲਡ ਫਾਇਰ ਦੀ ਐਮਰਜੈਂਸੀ ਨਾਲੋਂ ਕਿਤੇ ਵੱਧ ਹੈ। ਪ੍ਰੋਵਿੰਸ ਵੱਲੋਂ ਕੋਵਿਡ-19 ਵੈਕਸੀਨੇਸ਼ਨ ਦੇ ਦੂਜੇ ਗੇੜ ਦੀ ਸ਼ੁਰੂਆਤ ਕਰਨ ਦੇ ਸੰਕੇਤ ਦਿੱਤੇ ਗਏ ਨੇ। ਇਸ ਸਬੰਧ ਵਿੱਚ ਦਿੱਤੀ ਜਾਣਕਾਰੀ ਦੇ ਅਨੁਸਾਰ ਇਹ ਦੂਜਾ ਪੜਾਅ ਅੰਟੇਰੀਓ ਦੇ ਵਿੱਚ ਅਪ੍ਰੈਲ ਤੋਂ ਜੂਨ ਦੇ ਦਰਮਿਆਨ ਚੱਲੇਗਾ। ਇਸ ਫੇਜ਼ ਦੇ ਸਬੰਧ ਵਿੱਚ ਫੋਰਡ ਸਰਕਾਰ ਦਾ ਕਹਿਣਾ ਹੈ
ਕਿ ਉਹਨਾਂ ਵੱਲੋਂ 60 ਸਾਲ ਤੋਂ ਉੱਪਰ ਲੋਕਾਂ ਕੇਅਰ ਗਿਵਰਸ ਹਾਈ ਰਿਸਕ ਦੀ ਵੈਕਸੀਨੇਸ਼ਨ ਦਾ ਕੰਮ ਸ਼ੁਰੂ ਕਰ ਦਿੱਤਾ ਗਿਆ। ਉਹਨਾਂ ਆਖਿਆ ਕਿ ਪ੍ਰੋਵਿੰਸ ਵੱਲੋਂ ਸਭ ਤੋਂ ਕਮਜ਼ੋਰ ਲੋਕਾਂ ਦੇ ਟੀਕਾਕਰਨ ਦੀ ਮੁਹਿੰਮ ਨੂੰ ਪਹਿਲ ਦੇਣਾ ਰੰਗ ਲਿਆਉਣ ਲੱਗਿਆ। ਪਿਛਲੇ ਅਪਡੇਟਸ ਤੋਂ ਉਲਟ ਪ੍ਰੋਵਿੰਸ ਵੱਲੋਂ ਹੁਣ ਆਪਣੀ ਵੈਕਸੀਨ ਟਾਈਮਲਾਈਨ ਨੂੰ 2 ਹਫ਼ਤੇ ਤੱਕ ਅੱਗੇ ਲਿਆਂਦਾ ਗਿਆ। ਜਿਹੜੇ ਲੋਕ ਘਰ ਤੋਂ ਕੰਮ ਨਹੀਂ ਕਰ ਸਕਦੇ ਉਹ ਹੁਣ ਜੂਨ ਦੇ ਸ਼ੁਰੂ ਦੀ ਥਾਂ ਮਈ ਦੇ ਅੱਧ ਤੱਕ ਟੀਕਾਕਰਨ ਕਰਵਾ ਸਕਣਗੇ। ਪ੍ਰੋਵਿੰਸ ਵੱਲੋਂ ਇਹ ਵੀ ਐਲਾਨ ਕੀਤਾ ਗਿਆ ਕਿ 60 ਸਾਲ ਤੋਂ ਵੱਧ ਉਮਰ ਦੇ ਲੋਕ ਬੁੱਧਵਾਰ ਤੋਂ ਓਨਟਾਰੀਓ ਦੇ ਆਨਲਾਈਨ ਪੋਰਟਲ ਰਾਹੀਂ ਵੈਕਸੀਨ ਅਪਾਇੰਟਮੈਂਟ ਬੁੱਕ ਕਰਵਾ ਸਕਣਗੇ। ਦੂਜੇ ਪੜਾਅ ਵਿੱਚ ਰਿਸਕ ਫੈਕਟਰ ਦੇ ਆਧਾਰ ਤੇ ਜਿਵੇਂ ਕਿ ਉਮਰ, ਨੇਬਰਹੁੱਡ, ਮੌਜੂਦਾ ਸਿਹਤ ਸੰਬੰਧੀ ਹਾਲਾਤ, ਘਰ ਤੋਂ ਕੰਮ ਨਾ ਕਰ ਸਕਣ ਦੀ ਮਜਬੂਰੀ ਅਤੇ 60 ਤੋਂ 79 ਸਾਲ ਉਮਰ ਵਰਗ ਦੇ ਹੋਣਗੇ। ਪਹਿਲਾ ਪੜਾਅ ਪਿਛਲੇ ਸਾਲ ਦਸੰਬਰ ਤੋਂ ਲੈ ਕੇ ਮਾਰਚ ਦੇ ਅੰਤ ਤੱਕ ਚੱਲਿਆ ਅਤੇ ਇਸ ਦੌਰਾਨ ਮੁੱਖ ਤਵੱਜੋ ਹੈਲਥ ਕੇਅਰ ਵਰਕਰਜ਼, ਸੀਨੀਅਰਜ਼ ਅਤੇ 80 ਸਾਲ ਤੋਂ ਵੱਧ ਉਮਰ ਦੇ ਬਾਲਗਾਂ ਉੱਤੇ ਦਿੱਤੀ ਗਈ ਸੀ। ਦੂਜਾ ਪੜਾਅ ਮੁਕੰਮਲ ਹੋਣ ਤੋਂ ਬਾਅਦ 16 ਸਾਲ ਜਾਂ 59 ਦਰਮਿਆਨ ਸਾਰੇ ਉਮਰ ਵਰਗ ਦੇ ਲੋਕਾਂ ਨੂੰ ਜੁਲਾਈ ਤੋਂ ਬਾਅਦ ਟੀਕੇ ਲੱਗਣ ਦਾ ਸਿਲਸਿਲਾ ਸ਼ੁਰੂ ਕੀਤਾ ਜਾਵੇਗਾ। Starting today, Ontario will begin phase 2 of our vaccine plan, focusing on protecting those at highest risk. Building on the work done to protect long-term care home residents, retirement homes, frontline care workers, and our oldest seniors, we're now moving to protect those with highest risk health conditions and their caregivers. And we will be immediately targeting hotspot postal codes to help get this third wave under control. As we do, we are finalizing plans to vaccinate workers in settings where we're seeing outbreaks. Every single vaccine dose we have in our hands has been allocated to someone who has booked an appointment. And almost all the doses we currently have on hand we received just over the Easter weekend from the federal government has been allocated. The good news is, now that we have received additional supply, we're finally able to dramatically increase pharmacies and expand access to vaccines in primary care. More mass vaccination centers, including those that are paused operations because of the lack of supply, are coming back online. All Ontarians 70 and older are now eligible to book their vaccination appointment by visiting ontario.ca/COVID vaccine or calling 1-888-999-6488.